ਸਾਰੇ LMIA ਵਾਸਤੇ ਸੁਜੈਸਟ ਕਰ ਰਹੇ ਨੇ ਕੋਈ ਹੋਰ ਰਸਤਾ ਵੀ ਹੈਗਾ? ਮਤਲਬ ਗਵਰਨਮੈਂਟ ਨੋਜ਼ ਇਟ ਕਿ LMI ਵਿਕ ਰਹੀ ਆ ਔਰ ਇਹਦੇ ਤੇ ਕੋਈ ਕੰਟਰੋਲ ਨਹੀਂ ਹੈ। ਜਿਹੜਾ ਸਕੂਲ ਕਾਲਜ ਨਿਆਣਿਆਂ ਨੂੰ ਸੱਦੂਗਾ ਉਹ ਉਹਨਾਂ ਦੇ ਰਹਿਣ ਦਾ ਪ੍ਰਬੰਧ ਵੀ ਕਰਕੇ ਦੇਊਗਾ। ਸੋ ਜੇ ਤੁਸੀਂ ਅੱਜ ਸਟੇਟ ਤੇ ਐਡਮਿਸ਼ਨ ਮਿਲਦੀ ਆ, ਹਾਂ you will not be able to apply for your study permit until you get the letter, but the letter program hasn't been created yet. ਉਹ international students ਵਾਸਤੇ ਕੋਈ housing ਵੀ ਇੰਤਜ਼ਾਮੀ ਕਰਨਾ ਪਊਗਾ। ਮੈਂ ਬੈਠਾ ਤਾਂ ਇੰਡੀਆ 'ਚ ਆ 100%, ਐਡਮਿਸ਼ਨ ਮੈਨੂੰ ਸਟੇਟ 'ਚ ਮਿਲ ਗਈ, ਹੁਣ ਮੈਂ ਗਵਰਨਮੈਂਟ ਨਾਲ ਕੰਟੈਕਟ ਹੀ ਕਿਵੇਂ ਕਰਨਾ? ਮੈਨੂੰ ਤਾਂ ਚੈਨਲ ਹੀ ਨਹੀਂ ਪਤਾ ਹੋਊਗਾ। ਕੋਈ ਚੈਨਲ ਹੈ ਨਹੀਂ। And who's going to make money? These agents. ਏਜੰਟ ਕਹਿੰਗੇ ਉਹ ਮੇਰੇ ਕੋਲ ਬੰਦੇ ਹੈਗੇ ਨੇ ਅਲਬਰਟਾ ਦੇ ਵਿੱਚ, ਕੋਈ ਟੈਨਸ਼ਨ ਨਹੀਂ, ਤੁਸੀਂ ਮੈਨੂੰ ਪੈਸੇ ਦਿਓ ਤੇ ਦਾਖਲਾ ਕਰੋ। It's going to be a big problem. ਇਹ ਤਾਂ ਦੋ ਕਮਰਿਆਂ ਵਿੱਚ ਤਾਂ ਸਕੂਲ ਕਾਲਜ ਚੱਲ ਰਹੇ ਆ ਇਹ। ਜੇ ਤੁਸੀਂ ਮਾਸਟਰਸ ਜਾਂ PhD ਤੁਸੀਂ ਕਰ ਰਹੇ ਨੇ ਫਿਰ ਤੁਸੀਂ ਠੀਕ ਨੇ, ਪਰ ਜੇ ਤੁਸੀਂ ਅੰਡਰ ਗ੍ਰੈਜੂਏਟ ਪ੍ਰੋਗਰਾਮ ਕਰ ਰਹੇ ਨੇ ਜਾਂ ਤੁਸੀਂ ਡਿਪਲੋਮਾ, ਇਹ ਸਾਰੇ ਡਿਪਲੋਮਾ ਕੋਰਸਿਸ ਹੈਗੇ ਨੇ, you cannot bring your spouse. ਸੋ ਸਿਰਫ ਮਾਸਟਰਸ ਤੇ PhD ਵਾਲੇ ਆਪਣੇ ਸਪਾਊਸ ਨੂੰ ਲਿਆ ਸਕਦੇ ਆ, ਚਾਹੇ ਉਹ ਗਵਰਨਮੈਂਟ ਸਕੂਲ ਪਬਲਿਕ ਸਕੂਲ 'ਚ ਪੜ੍ਹਨ ਤੇ ਚਾਹੇ ਉਹ ਪ੍ਰਾਈਵੇਟ ਪੜ੍ਹਨ। ਮੈਕਸੀਕਨ ਜਿਹੜੇ ਅਸਾਈਲਮ ਸੀਕਰਸ ਨੇ ਉਹ ਜਹਾਜ਼ ਭਰ ਕੇ ਆਉਂਦੇ ਨੇ, ਇੱਥੋਂ ਅੱਧੇ ਬੈਠ ਜਾਂਦੇ ਨੇ, ਲਿਆਓ ਜੀ ਅਸਾਈਲਮ ਦਿਓ। ਉਹਨਾਂ ਨੂੰ ਕੰਟਰੋਲ ਕਰਨ ਲਈ ਕੁਝ ਹੋ ਰਿਹਾ ਹੈ। ਇੱਕ ਕਾਲਜ ਦੇ ਵਿੱਚ ਅੱਜ 10 ਬੱਚੇ ਪੜ੍ਹਦੇ ਆ, ਕੱਲ੍ਹ ਨੂੰ ਉੱਥੇ ਇੱਕ ਆਉਣਾ, ਉਹਨਾਂ ਨੇ ਅੱਗੋਂ 2 ਸਾਲ ਦਾ ਕੋਰਸ ਪੂਰਾ ਕਿਵੇਂ ਕਰਨਾ ਜਦੋਂ ਅਗਲਾ ਬੈਚ ਹੀ ਨਹੀਂ ਆ ਰਿਹਾ, ਉਹਨਾਂ ਕੋਲ ਪੈਸੇ ਹੀ ਨਹੀਂ ਆ ਰਹੇ, ਫੰਡਸ ਹੀ ਨਹੀਂ ਆ ਰਹੇ। ਏਜੰਟਸ ਆਪਸ਼ਨਸ ਦਿੰਦੇ ਨੇ ਤੁਹਾਨੂੰ, ਆਫਲਾਈਨ ਆਨਲਾਈਨ ਪੜ੍ਹਨ ਦੀ ਅਰੇਂਜ ਕਰ ਦਿੰਦੇ ਨੇ, ਜਿਹੜੇ ਤੁਹਾਨੂੰ ਅਸਾਈਨਮੈਂਟ ਵੀ ਤਿਆਰ ਕਰਵਾ ਦੇਣਗੇ। ਕੀ ਇਹਨਾਂ ਤੇ ਵੀ ਕੰਟਰੋਲ ਹੋ ਸਕੇਗਾ? ਬ੍ਰਿਟਿਸ਼ ਕੋਲੰਬੀਆ ਤੋਂ ਸਟੂਡੈਂਟ ਨੂੰ ਕੋਟ ਕੀਤਾ ਉਹਨਾਂ ਨੇ ਵੀ ਉਹ ਕਹਿੰਦਾ ਮੈਨੂੰ ਇੱਥੇ ਆ ਕੇ ਪਤਾ ਲੱਗਾ ਕਿ ਮੇਰੀ ਪੜ੍ਹਾਈ ਆਨਲਾਈਨ ਹੋਣੀ ਹੈ। ਕੀ ਕਰਨਾ ਸੀ? ਆਨਲਾਈਨ ਹੀ ਪੜ੍ਹਨਾ ਸੀ ਤਾਂ ਉੱਥੇ ਪੜ੍ਹ ਲੈਂਦੇ ਸੀ। ਕਾਫੀ ਕੁਝ ਇਸ ਵੇਲੇ ਸੁਣਨ ਨੂੰ, ਪੜ੍ਹਨ ਨੂੰ, ਦੇਖਣ ਨੂੰ ਮਿਲ ਰਿਹਾ ਹੈ। ਉਸ ਦੇ ਬਾਰੇ ਵਿੱਚ ਅੱਜ ਦੀ ਗੱਲਬਾਤ ਹੋਏਗੀ। ਮੇਰੇ ਨਾਲ ਇਮੀਗ੍ਰੇਸ਼ਨ ਮਾਮਲਿਆਂ ਦੇ ਮਾਹਿਰ ਵਕੀਲ ਜਤਿਨ ਸ਼ੋਰੀ ਜੀ ਅੱਜ ਸਟੂਡੀਓ ਦੇ ਵਿੱਚ ਨੇ। ਸ਼ੋਰੀ ਸਾਹਿਬ ਤੁਹਾਡਾ ਬਹੁਤ ਬਹੁਤ ਸਵਾਗਤ, ਵੈਲਕਮ, ਵੈਰੀ ਗੁੱਡ ਮਾਰਨਿੰਗ। ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ। ਸ਼ੌਨ ਫਰੇਜ਼ਰ ਜਦੋਂ ਮਿਨਿਸਟਰ ਸੀ ਇਮੀਗ੍ਰੇਸ਼ਨ ਦੇ, ਉਹਨਾਂ ਨੇ ਇਹਨਾਂ ਨੂੰ ਜਿਹੜੇ ਵਰਕਿੰਗ ਆਵਰਸ ਸੀ, ਜਿਹੜੇ ਇਹਨਾਂ ਨੂੰ ਦਿੱਤੇ ਸੀ ਵਰਕ ਆਵਰਸ, ਉਹ ਵਧਾ ਦਿੱਤੇ। ਕਹਿੰਦੇ ਜੀ ਸਾਨੂੰ ਬੜੀ ਲੋੜ ਹੈ, ਬੜੀ ਜ਼ਰੂਰਤ ਹੈ। ਸਰਕਾਰ ਬੜੀ ਖੁਸ਼ ਹੋ ਕੇ ਦੱਸਦੀ ਸੀ ਕਿ ਸਾਡੇ ਕੋਲ 10 ਲੱਖ ਸਟੂਡੈਂਟ ਆ ਗਏ, 9 ਲੱਖ ਆ ਗਏ। ਅਚਾਨਕ ਹੀ ਵਿਲਨ ਬਣ ਗਏ ਰਾਤੋਂ ਰਾਤ ਹੀ, ਵੀ ਹਾਊਸਿੰਗ ਕ੍ਰਾਈਸਿਸ ਹੀ ਇਹਨਾਂ ਨੇ ਖੜਾ ਕਰ ਦਿੱਤਾ। ਸਾਡੇ ਕੈਨੇਡਾ ਦੀਆਂ ਸਮੱਸਿਆਵਾਂ ਦੀ ਜੜ ਹੀ ਇੰਟਰਨੈਸ਼ਨਲ ਸਟੂਡੈਂਟਸ ਬਣ ਗਏ। ਹਾਊ ਕਮ? ਪ੍ਰੈਸ਼ਰ, ਅਫੋਰਡੇਬਿਲਿਟੀ ਇਸ਼ੂਜ਼ ਚੱਲ ਰਹੇ ਨੇ, ਹਾਊਸਿੰਗ ਇਸ਼ੂਜ਼ ਚੱਲ ਰਹੇ ਨੇ। ਮੈਨੂੰ ਲੱਗ ਰਿਹਾ ਕਿ ਸਰਕਾਰ ਨੇ ਇਹ ਐਕਸਪਲੋਇਟੇਸ਼ਨ ਗੱਲ ਬਣਾ ਕਰ ਇਹ ਥੋੜ੍ਹਾ ਜਿਹਾ ਕੋਸ਼ਿਸ਼ ਕਰ ਰਹੇ ਨੇ ਗੱਲ ਨੂੰ ਸੰਭਾਲਣ ਨੂੰ। ਸਾਰੇ ਸਕੂਲਸ ਹੈਗੇ ਨੇ ਪੂਰੀ ਦੇਸ਼ ਦੇ ਵਿੱਚ ਜੋ ਇੰਟਰਨੈਸ਼ਨਲ ਸਟੂਡੈਂਟਸ ਦੀ ਫਾਇਦਾ ਉਹ ਉਠਾਉਂਦੇ ਨੇ। ਐਂਡ ਡੈਫੀਨਟਲੀ ਇਹ ਹੁੰਦਾ, ਆਈ ਵੋਂਟ ਡਿਨਾਈ ਇਟ। ਕਾਫੀ ਵਾਰ ਸਾਡੇ ਆਫਿਸ ਵਿੱਚ ਸਟੂਡੈਂਟਸ ਆਉਂਦੇ ਨੇ ਜੋ ਇਹ ਗੱਲ ਸ਼ੁਰੂ ਕਰਦੇ ਨੇ ਕਿ ਦੇਖੋ ਜਦੋਂ ਅਸੀਂ ਸਕੂਲ ਸ਼ੁਰੂ ਕੀਤਾ ਸੀ ਸਾਨੂੰ ਇਹ ਵੀ ਨਹੀਂ ਪਤਾ ਸੀ ਕਿ ਇਹ ਸਕੂਲ ਦੇ ਵਿੱਚ ਸਾਨੂੰ ਪੋਸਟ ਗ੍ਰੈਜੂਏਸ਼ਨ ਓਪਨ ਵਰਕ ਪਰਮਿਟ ਵੀ ਨਹੀਂ ਮਿਲਦਾ ਜੇ ਅਸੀਂ ਕੰਪਲੀਟ ਕਰਦੇ। ਇਹ ਉਹਨਾਂ ਨੂੰ ਉੱਥੇ ਪਤਾ ਹੀ ਨਹੀਂ ਪਤਾ ਸੀ ਕਿਉਂਕਿ ਇਹ ਏਜੰਟਸ ਜੋ ਓਵਰਸੀਜ਼ ਬੈਠੇ ਨੇ ਰਾਈਟ, ਉਹ ਤਾਂ ਬਸ ਕੋਈ ਵੀ ਗੱਲ ਨਿਕਾਲ ਕਰ ਰਜਿਸਟ੍ਰੇਸ਼ਨ ਸਟੂਡੈਂਟਸ ਦੇ ਰਜਿਸਟ੍ਰੇਸ਼ਨ ਕਰਵਾਉਂਦੇ ਨੇ ਰਾਈਟ, ਉਹ ਬਸ ਪੈਸੇ ਦੇ ਪਿੱਛੇ ਹੁਣ ਭੱਜਦੇ ਨੇ। But that being said, you're right. ਬਹੁਤ ਵੱਡੀ ਹੁਣ ਚੇਂਜ ਹੋ ਗਿਆ ਜਦੋਂ ਹੁਣ ਸਟੂਡੈਂਟਸ ਤਾਂ ਬਹੁਤ ਜ਼ਰੂਰੀ ਸੀ, ਹੁਣ ਕਹਿ ਰਹੇ ਨੇ ਕਿ ਅਸੀਂ ਘੱਟ ਕਰਵਾਉਣਾ ਚਾਹੁੰਦੇ ਨੇ। ਬ੍ਰਿਟਿਸ਼ ਕੋਲੰਬੀਆ ਤੋਂ ਖਬਰ ਸੁਣ ਰਹੇ ਹਾਂ ਜੀ। ਉੱਥੇ ਉਹ ਕਹਿੰਦੇ ਜੀ ਇੱਕ ਸਟੂਡੈਂਟ ਨੂੰ ਕੋਟ ਕੀਤਾ ਉਹਨਾਂ ਨੇ ਵੀ ਉਹ ਕਹਿੰਦਾ ਮੈਨੂੰ ਇੱਥੇ ਆ ਕੇ ਪਤਾ ਲੱਗਾ ਕਿ ਮੇਰੀ ਪੜ੍ਹਾਈ ਆਨਲਾਈਨ ਹੋਣੀ ਹੈ। ਸੋ ਜਿਹੜੇ ਇੰਸਟੀਚਿਊਟਸ ਨੇ ਜਾਂ ਕਾਲਜਸ ਨੇ ਜਿਹੜੇ ਉਹਨਾਂ ਨੂੰ ਪੜ੍ਹਾ ਰਹੇ ਨੇ, ਉਹਨਾਂ ਦੇ ਉੱਤੇ ਵੀ ਹੁਣ ਸਖਤੀ ਕੀਤੀ ਜਾਣੀ ਚਾਹੀਦੀ ਹੈ ਜਾਂ ਕੀਤੀ ਜਾਣ ਲੱਗੀ ਆ ਕਿ ਉਹ ਨਿਆਣਿਆਂ ਨੂੰ ਪਤਾ ਹੀ ਨਹੀਂ ਸੀ ਵੀ ਇੱਥੇ ਪੜ੍ਹਾਈ ਆ ਕੇ, ਉਹ ਕਹਿੰਦੇ ਵੀ ਅਸੀਂ ਇੱਥੇ ਆ ਕੇ ਕੀ ਕਰਨਾ ਸੀ, ਆਨਲਾਈਨ ਹੀ ਪੜ੍ਹਨਾ ਸੀ ਤਾਂ ਉੱਥੇ ਪੜ੍ਹ ਲੈਂਦੇ ਸੀ। 100%। ਆਈ ਥਿੰਕ ਇਹ ਗੁੱਡ ਐਗਜ਼ਾਮਪਲ ਹੈਗਾ ਜਿੱਥੇ ਹੁਣ ਅਗੇਨ ਜੋ ਓਵਰਸੀਜ਼ ਏਜੰਟਸ ਬੈਠੇ ਨੇ ਉਹਨਾਂ ਦਾ ਪ੍ਰੋਪਰ ਜਾਂ ਟ੍ਰੇਨਿੰਗ ਜਾਂ ਪ੍ਰੋਪਰ ਮੈਨੇਜਮੈਂਟ ਰਾਈਟ ਨਹੀਂ ਹੁੰਦਾ। ਐਂਡ ਕਾਫੀ ਲੋਕ ਹੈਗੇ ਨੇ, ਕਾਫੀ ਸਟੂਡੈਂਟਸ ਹੈਗੇ ਨੇ ਜੋ ਇਹ ਸੇਮ ਸਿਚੁਏਸ਼ਨ ਦੇ ਵਿੱਚ ਉਹ ਫਸਦੇ ਨੇ। ਫਿਰ ਇੱਥੇ ਆ ਕੇ ਉਹ ਸੋਚਦੇ ਨੇ ਹੁਣ ਨੈਕਸਟ ਸਟੈਪ ਕੀ ਹੋਗਾ, ਹੁਣ ਅਸੀਂ ਚੇਂਜ ਕਰਵਾਉਣਾ ਚਾਹੁੰਦੇ ਨੇ ਜਾਂ ਪ੍ਰੋਗਰਾਮ ਚੇਂਜ ਕਰਵਾਉਣਾ ਚਾਹੁੰਦੇ ਜਾਂ ਸਕੂਲ ਚੇਂਜ ਕਰਵਾਉਣਾ ਚਾਹੁੰਦੇ ਨੇ। But then they don't understand ਕਿ ਇਹ ਪ੍ਰੋਸੈਸ ਕੀ ਹੁੰਦਾ। ਫਿਰ ਉਹ ਦੂਜੀ ਗੱਲਾਂ ਵਿੱਚ ਫਸਦੇ ਨੇ and then they listen to their friends. ਹਰ ਸਟੂਡੈਂਟ ਆਪਣੇ ਆਪ ਨੂੰ ਵਕੀਲ ਸਮਝਦਾ। ਪਰਿਵਾਰ 'ਚ ਨਾ ਇਨ ਐਵਰੀ ਫੈਮਿਲੀ ਇੱਕ ਡਾਕਟਰ ਤੇ ਇੱਕ ਵਕੀਲ ਹੈਗੇ ਆ। BC ਦੇ ਵਿੱਚ ਕੱਲ੍ਹ ਅਨਾਊਂਸਮੈਂਟ ਵੀ ਆਇਆ ਸੀ ਕਿ ਉਹ they're following Ontario right, ਕਿ Ontario ਦੇ ਵਿੱਚ ਹੁਣ ਕੀ ਹੋ ਰਿਹਾ ਕਿ ਜੋ ਪ੍ਰੋਵਿੰਸ਼ੀਅਲ ਗਵਰਨਮੈਂਟ ਹੈਗੇ ਨੇ ਉਹ ਕਹਿ Ontario and BC now ਉਹ ਕਹਿ ਰਹੇ ਨੇ ਕਿ ਦੇਖੋ ਅਸੀਂ ਹੁਣ ਜਿੱਥੇ ਨਵੇਂ ਸਕੂਲਸ ਨਵੇਂ ਮਤਲਬ ਇੰਸਟੀਟਿਊਸ਼ਨਸ ਸ਼ੁਰੂ ਹੋ ਰਹੇ ਨੇ ਉਹ ਸਕੂਲਸ ਹੁਣ ਨਵੇਂ ਇੰਟਰਨੈਸ਼ਨਲ ਸਟੂਡੈਂਟਸ ਨੂੰ ਨਹੀਂ ਬੁਲਾ ਸਕਦੇ ਨੇ। ਐਂਡ ਇੱਕ ਹੋਰ ਗੱਲ ਵੀ ਨਿਕਲ ਰਿਹਾ ਕਿ
at least Ontario ਦੇ ਵਿੱਚ ਇਹ ਗੱਲ ਨਿਕਲਿਆ ਸੀ I don't know ਜੇ BC ਦੇ ਵਿੱਚ ਅਜੇ ਤੱਕ ਇਹ ਅਨਾਉਂਸਮੈਂਟ ਹੋਇਆ ਜਾਂ ਨਹੀਂ but Ontario ਦੇ ਵਿੱਚ ਇਹ ਗੱਲ ਹੁਣ ਹੋ ਰਿਹਾ ਕਿ ਜੋ ਪ੍ਰੋਵਿੰਸ਼ੀਅਲ ਐਜੂਕੇਸ਼ਨ ਮੰਤਰੀ ਹੈਗੇ ਨੇ ਕਿ ਉਹ ਹੁਣ ਸਕੂਲਸ ਜੋ ਸਕੂਲਸ ਇੰਟਰਨੈਸ਼ਨਲ ਸਟੂਡੈਂਟਸ ਨੂੰ ਬੁਲਾਉਣਾ ਚਾਹੁੰਦੇ ਨੇ ਹੁਣ ਉਹਨਾਂ ਦਾ ਇੱਕ ਹੋਰ ਰਿਸਪੌਂਸਿਬਿਲਿਟੀ ਹੋਗਾ ਕਿ ਉਹ ਇੰਟਰਨੈਸ਼ਨਲ ਸਟੂਡੈਂਟਸ ਵਾਸਤੇ ਕੋਈ ਹਾਊਸਿੰਗ ਵੀ ਇੰਤਜ਼ਾਮੀ ਕਰਨਾ ਪਊਗਾ So Ontario ਚ ਇਹਨੇ ਕਿ ਹੁਣ ਇਹ ਗੱਲ ਸ਼ੁਰੂ ਹੋ ਰਿਹਾ ਮਤਲਬ ਇਹ ਰਿਕੁਆਇਰਮੈਂਟ ਤਾਂ ਨਹੀਂ ਹੈ ਬਟ ਇਟ ਸੀਮਸ ਲਾਈਕ ਕਿ ਇਹ ਹੁਣ ਪਾਲਿਸੀ ਬਣੂਗਾ ਐਟ ਸਮ ਪੁਆਇੰਟ ਜਿਹੜਾ ਸਕੂਲ ਕਾਲਜ ਨਿਆਣਿਆਂ ਨੂੰ ਸੱਦੂਗਾ ਉਹ ਉਹਨਾਂ ਦੇ ਰਹਿਣ ਦਾ ਪ੍ਰਬੰਧ ਵੀ ਕਰਕੇ ਦਊਗਾ ਐਗਜ਼ੈਕਟਲੀ ਜ਼ਿੰਮੇਵਾਰੀ ਹੁਣ ਉਹਨਾਂ ਦਾ ਬਣੂਗੀ ਜ਼ਿੰਮੇਵਾਰੀ ਉਹ ਹੁਣ ਘਰ ਵੀ ਬਣਾਇਆ I don't know ਇਹ ਤਾਂ ਦੋ ਕਮਰਿਆਂ ਵਿੱਚ ਤਾਂ ਸਕੂਲ ਕਾਲਜ ਚੱਲ ਰਹੇ ਆ ਇਹ ਦੋ ਕਮਰਿਆਂ ਵਿੱਚ ਤੁਸੀਂ ਇੱਕ ਕਮਰੇ ਵਿੱਚ 5 ਬੰਦੇ ਉਹ ਬੈਠਦੇ ਨੇ ਰਾਈਟ ਇਹ ਹਾਲਤ ਬਣ ਗਿਆ ਇੱਥੇ ਐਂਡ ਦੈਟਸ ਰੀਲੀ ਅਨਫੋਰਚੂਨੇਟ ਜਦੋਂ ਤੁਸੀਂ ਕੋਈ ਕੈਪ ਬਣਾਉਂਦੇ ਨੇ ਜਿੱਥੇ ਤੁਸੀਂ ਕੋਈ ਮਤਲਬ ਮੈਕਸਿਮਮ ਨੰਬਰਸ ਤੁਸੀਂ ਕਰਾਉਂਦੇ ਨੇ you have to think long term ਕਿ ਹੁਣ 2 ਸਾਲ 3 ਸਾਲ 5 ਸਾਲ ਬਾਅਦ ਇਹ ਕੀ ਇਫੈਕਟ ਹੋਗਾ and who's monitoring this I don't know you just increase English requirements simple ਇਹਦੇ ਨਾਲ ਵੀ ਮਤਲਬ ਥੋੜਾ ਜਿਹਾ ਪਾਲਿਸੀ ਚੇਂਜਸ ਹੋ ਸਕਦੇ ਨੇ ਇਟਸ ਨਾਟ ਦੈਟ ਯੂ ਨੈਸੈਸਰੀਲੀ ਨੀਡ ਟੂ ਕੈਪ ਰਾਈਟ ਹੁਣ ਜਿਹੜੇ ਨਵੇਂ ਦਾਖਲੇ ਬੰਦ ਹੋ ਗਏ ਜਾਂ ਘਟ ਗਏ ਬਹੁਤ ਥੋੜੇ ਘਟ ਗਏ ਸੋ ਅੱਜ ਜੇ ਇੰਸਟੀਟਿਊਸ਼ਨ ਵਿੱਚ 50 ਬੱਚੇ ਆ ਉਹ ਕੱਲ ਨੂੰ 10 ਰਹਿ ਜਾਣਗੇ ਜਾਂ 5 ਰਹਿ ਜਾਣਗੇ ਉਹ ਚੱਲਣਗੇ ਕਿੱਦਾਂ ਸਸਟੇਨ ਕਿਵੇਂ ਕਰਨਾ ਉਹਨਾਂ ਨੇ ਆਈ ਥਿੰਕ ਸਭ ਤੋਂ ਵੱਡੀ ਹੁਣ ਸ਼ੌਕ ਉਹ ਸਟੂਡੈਂਟਸ ਜੋ ਹਜੇ ਇੱਥੇ ਬੈਠੇ ਨੇ ਉਹਨਾਂ ਨੂੰ ਹੋ ਰਿਹਾ ਐਗਜ਼ੈਕਟਲੀ ਦੇਖੋ ਨਾ ਇੱਕ ਕਾਲਜ ਦੇ ਵਿੱਚ ਅੱਜ 10 ਬੱਚੇ ਪੜ੍ਹਦੇ ਆ ਕੱਲ ਨੂੰ ਉੱਥੇ ਇੱਕ ਆਉਣਾ ਉਹਨਾਂ ਨੇ ਅੱਗੋਂ 2 ਸਾਲ ਦਾ ਕੋਰਸ ਪੂਰਾ ਕਿਵੇਂ ਕਰਨਾ ਜਦੋਂ ਅਗਲਾ ਬੈਚ ਹੀ ਨਹੀਂ ਆ ਰਿਹਾ ਉਹਨਾਂ ਕੋਲ ਪੈਸੇ ਹੀ ਨਹੀਂ ਆ ਰਹੇ ਫੰਡਸ ਹੀ ਨਹੀਂ ਆ ਰਹੇ and that is the provincial government's problem now right ਇਹ basically provincial government ਦੇ ਨਾਲ ਹੁਣ ਕੋਈ strategy ਬਣਨਾ ਪਊਗਾ federal government ਬਸ ਇੰਨਾ ਕਹਿ ਰਹੇ ਨੇ ਕਿ ਦੇਖੋ ਅਸੀਂ quotas ਬਣਾ ਰਹੇ ਨੇ ਪੂਰੀ ਦੇਸ਼ ਦੇ ਲਈ right Ontario ਦੇ ਵਿੱਚ ਇੰਨਾ ਹੋ ਸਕਦੇ ਨੇ Alberta BC whatever ultimately ਇਹ ਹੁਣ provincial ਜੋ ਮੰਤਰੀ ਹੈਗੇ ਨੇ education ministries ਜੀ ਇਹ ਗੱਲ ਉਹਨਾਂ ਦੇ ਨਾਲ ਹੋਗਾ and it's going to become their decision ਕਿ ਇਹਨਾਂ ਸਕੂਲਾਂ ਕਾਲਜਾਂ ਦਾ ਸਕੂਲ ਵਿੱਚ ਕਿੰਨੇ ਬੰਦੇ ਆ ਸਕਦੇ ਨੇ ਕਿੰਨੇ ਸਟੂਡੈਂਟਸ ਆ ਸਕਦੇ ਨੇ ਇੰਟਰਨੈਸ਼ਨਲ you know so universities maybe ਇੰਨਾ ਹੋ ਸਕਦਾ University of Calgary ਦੇ ਵਿੱਚ Alberta ਦੇ ਵਿੱਚ SAIT ਦੇ ਵਿੱਚ NAIT ਦੇ ਵਿੱਚ right and that's a tough call that's a very difficult position to be in and ਸਾਨੂੰ ਪਤਾ ਨਹੀਂ ਕਿ ਹੁਣ ਹਜੇ ਉਹ ਕਿੱਦਾਂ ਰੋਲ ਆਊਟ ਕਿੱਦਾਂ ਬਣੂਗਾ ਕਿਉਂਕਿ ਇੱਕ ਦੂਜੀ ਗੱਲ ਵੀ ਹੈਗੀ ਕਿ for example ਅਸੀਂ ਹੁਣ attestation letters ਹੁਣ ਇਹ ਇੱਕ ਨਵਾਂ ਰਿਕੁਆਇਰਮੈਂਟ ਸ਼ੁਰੂ ਹੋ ਗਿਆ ਕਿ ਹਰ ਨਵਾਂ ਸਟੂਡੈਂਟ ਜੋ ਇੱਥੇ ਸਕੂਲਿੰਗ ਕਰਨਾ ਚਾਹੁੰਦੇ ਨੇ ਇੰਟਰਨੈਸ਼ਨਲ ਸਟੂਡੈਂਟਸ ਪ੍ਰੋਵਿੰਸ ਤੋਂ ਉਹਨਾਂ ਨੇ ਇੱਕ attestation letter ਹੁੰਦੀ ਹੈ basically it's a notarized letter from the government ਜੀ and ਹਰ ਪ੍ਰੋਵਿੰਸ ਵਿੱਚ ਅਲੱਗ-ਅਲੱਗ ਪ੍ਰੋਗਰਾਮ ਹੋਗਾ ਮਤਲਬ ਉਹਨਾਂ ਦਾ ਆਪਣੇ ਪ੍ਰੋਸੀਜਰਸ ਹੋਣਗੇ and we don't know ਕਿ Alberta ਦੇ ਵਿੱਚ ਉਹ procedures ਕੀ ਹੈਗੇ ਨੇ ਅੱਜ ਤਾਂ ਜ਼ਰੂਰੀ ਆ ਜੇ ਤੁਸੀਂ ਅੱਜ ਸਟੱਡੀ ਪਰਮਿਟ ਐਪਲੀਕੇਸ਼ਨ ਲਾਉਣਾ ਚਾਹੁੰਦੇ ਨੇ ਉਹ ਚਿੱਠੀ ਨਾਲ ਹੋਣਾ ਚਾਹੀਦਾ attestation letter ਮਤਲਬ notarized document ਹੈਗੀ ਨਹੀਂ ਮੈਨੂੰ ਥੋੜਾ ਜਿਹਾ ਆਪਾਂ ਇਹਨੂੰ ਕਲੀਅਰ ਕਰੀਏ ਸਪੋਜ਼ ਮੈਨੂੰ ਸਟੇਟ ਵਿੱਚ ਐਡਮਿਸ਼ਨ ਮਿਲ ਗਈ ਅੱਜ ਤੇ ਮੈਨੂੰ ਮੈਂ ਪ੍ਰੋਵਿੰਸ ਤੋਂ ਚਿੱਠੀ ਕਿੱਦਾਂ ਲਵਾਂਗਾ great question ਕਿਉਂਕਿ ਹੁਣ ਅੱਜ ਜੋ federal government ਹੈਗੇ ਨੇ ਉਹਨਾਂ ਨੇ January 22nd ਤੋਂ ਇਹ ਪ੍ਰੋਗਰਾਮ ਸ਼ੁਰੂ ਕੀਤਾ ਜੀ But at the same time, immigration ne announce ਕੀਤਾ ਸੀ ਕਿ ਦੇਖੋ ਜੋ ਸਾਰੇ provinces ਹੈਗੇ ਨੇ ਉਹਨਾਂ ਦੇ ਕੋਲ basically March end ਤੱਕ time ਹੈ ਗਿਆ ਜਿਹਦੇ ਵਿੱਚ ਉਹ ਇਹ ਪ੍ਰੋਗਰਾਮ ਸ਼ੁਰੂ ਕਰਾਂਗੇ ਮਤਲਬ instructions ਹੈਗੇ basically point is ਸਾਡੇ ਕੋਲ ਹਜੇ ਕੋਈ ਪ੍ਰੋਗਰਾਮ ਹੈ ਨਹੀਂ Alberta ਦੇ ਵਿੱਚ yes so ਜੇ ਤੁਸੀਂ ਅੱਜ state ਤੇ admission ਮਿਲਦੀ ਆ you will not be able to apply for your study permit until you get the letter but the letter program hasn't been created yet ਉਹ ਅਜੇ ਕ੍ਰੀਏਟ ਨਹੀਂ ਹੋਇਆ ਔਰ ਦੂਸਰਾ ਹੈ ਕਿ ਮੈਂ ਬੈਠਾ ਤਾਂ ਇੰਡੀਆ 'ਚ ਆ 100% ਐਡਮਿਸ਼ਨ ਮੈਨੂੰ ਸਟੇਟ 'ਚ ਮਿਲ ਗਈ ਹੁਣ ਮੈਂ ਗਵਰਨਮੈਂਟ ਨਾਲ ਕੰਟੈਕਟ ਹੀ ਕਿਵੇਂ ਕਰਨਾ ਮੈਨੂੰ ਤਾਂ ਚੈਨਲ ਹੀ ਨਹੀਂ ਪਤਾ ਹੋਊਗਾ ਕੋਈ ਚੈਨਲ ਹੈ ਨਹੀਂ we have to wait so ਉਹ ਸਾਰੇ ਜੋ ਸਟੂਡੈਂਟਸ ਹੁਣ ਅੱਜ ਜਾਂ ਪਰਸੋਂ ਜਾਂ next month ਉਹਨਾਂ ਨੂੰ ਚਿੱਠੀ ਮਿਲੂਗਾ ਐਡਮਿਸ਼ਨ ਦੀ they have to wait and hope ਕਿ ਨਾਲ just be like think of it this way let's say you get an admission letter right there's no attestation program and state doesn't know how many letters they should issue so they might overissue ਉਹਨੂੰ ਅਜੇ ਪਤਾ ਨਹੀਂ ਨਾ ਵੀ ਕਿੰਨੇ ਸਾਰੇ ਬੰਦੇ ਹੁਣ ਭੱਜਾਂਗੇ and who's going to make money these agents ਕਹਿੰਗੇ ਉਹ ਮੇਰੇ ਕੋਲ ਬੰਦੇ ਹੈਗੇ ਨੇ Alberta ਦੇ ਵਿੱਚ ਕੋਈ ਟੈਨਸ਼ਨ ਨਹੀਂ ਤੁਸੀਂ ਮੈਨੂੰ you know ਪੈਸੇ ਦਿਓ ਤਾਂ ਦਾਖਲਾ ਕਰੋ it's going to be a big problem ਕਿ ਸਾਡੇ ਜਿਹੜੇ ਮਿਨਿਸਟਰ ਮਾਰਕ ਮਿਲਰ ਜੀ ਨੇ ਉਹ 130 ਦਿਨ ਪਹਿਲਾਂ MP ਸੀਗੇ ਉਹਨਾਂ ਨੂੰ ਇਮੀਗ੍ਰੇਸ਼ਨ ਬਾਰੇ ਕਿੰਨੀ ਕੁ ਸਮਝ ਹੋਊਗੀ ਕੋਈ ਹੈ ਅੰਦਾਜ਼ਾ ਤੁਹਾਡੇ ਕੋਲ ਮਿਨਿਸਟਰ ਬਣ ਗਏ ਉਹ ਠੀਕ ਆ
he comes from an indigenous background, right? One of the portfolio indigenous affairs da si. And so he has an understanding that ministry the jo position hondi hai kidda chalana hai. But I don't think anyone can be ready for the immigration portfolio because it's a busy portfolio hai gaya. It's a very difficult portfolio. So, you know, one of the previous experience hai gaya, I don't know his full story. ਨਹੀਂ ਬਿਲਕੁਲ ਨਹੀਂ ਹੈਗਾ ਉਹਨਾਂ ਦਾ ਇਮੀਗ੍ਰੇਸ਼ਨ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ then I trust you. ਮੈਂ ਸਟੱਡੀ ਕੀਤੀ ਉਹਨਾਂ ਦੀ ਤਾਂ ਭੂਆ ਵੀ ਕਦੇ ਇਮੀਗ੍ਰੇਸ਼ਨ ਦੇ ਨੇੜੇ ਨਹੀਂ ਗਈ ਕਦੇ ਕੁਝ ਸਵਾਲ ਵੀ ਲੈ ਲਈਏ ਜੀ ਬਾਬਰ ਸੁਹੇਲ ਜੀ ਦਾ ਹੈਗਾ ਜੀ ਕੁਐਸਚਨ ਵੀ ਹੈਵ ਸਮ ਏਜੰਟਸ ਜਿਹੜੇ ਇੱਥੇ ਦੱਸਦੇ ਆ ਕਿ ਤੁਹਾਨੂੰ ਕਾਲਜਾਂ ਦੇ ਵਿੱਚ ਐਡਮਿਸ਼ਨ ਮਿਲ ਜਾਏਗਾ ਤੇ ਫੰਡਿੰਗ ਤੁਹਾਨੂੰ ਸਰਕਾਰ ਤੋਂ ਮਿਲ ਜਾਏਗੀ ਉਹ ਏਜੰਟਸ ਆਪਸ਼ਨਸ ਦਿੰਦੇ ਨੇ ਤੁਹਾਨੂੰ ਆਫਲਾਈਨ ਆਨਲਾਈਨ ਪੜ੍ਹਨ ਦੀ ਅਰੇਂਜ ਕਰ ਦਿੰਦੇ ਨੇ ਜਿਹੜੇ ਤੁਹਾਨੂੰ ਅਸਾਈਨਮੈਂਟ ਵੀ ਤਿਆਰ ਕਰਵਾ ਦੇਣਗੇ ਵਾਓ ਤੁਹਾਨੂੰ ਆਪ ਹੀ ਅਸਾਈਨਮੈਂਟ ਵੀ ਤਿਆਰ ਨਹੀਂ ਕਰਨੀ ਤੁਸੀਂ ਜਾ ਕੇ ਕੰਮ ਕਰੋ ਅਸਾਈਨਮੈਂਟ ਤੁਹਾਡੇ ਵਾਸਤੇ ਕੋਈ ਹੋਰ ਤਿਆਰ ਕਰ ਰਿਹਾ ਹੈ ਤੇ ਕੀ ਇਹਨਾਂ ਤੇ ਵੀ ਕੰਟਰੋਲ ਹੋ ਸਕੇਗਾ ਇਹ ਬਾਬਰ ਸੁਹੇਲ ਜੀ ਦਾ ਕੁਐਸਚਨ ਹੈ You cannot control everything, right? हर बंदे ने तुसी नहीं control कर सकते हैं. Even if you have a perfect system, किथे ना किथे बंदे अपने स्कीमा शुरू कर देने. ओहो. हमेशा होंदा, right? So ultimately, I think goal A है कि जो schools इत्थे Canada विच हैगे ने, after understanding कि okay maybe उन्होंने एक 1000 दा slot मिल गया कि इन्ने बंदे वो लेकर आ सकते ने. कि ਉਹ ਆਪਣੇ ਬੰਦੇ ਜੋ ਓਵਰਸੀਜ਼ ਰਿਕਰੂਟਮੈਂਟ ਇਹ ਸਾਰੇ ਗੱਲਾਂ ਵਿੱਚ ਇਨਵੋਲਵਡ ਹੁੰਦੇ ਨੇ ਕਿ ਉਹਨਾਂ ਨੂੰ ਕੋਈ ਕੰਟਰੋਲਸ ਉਹ ਕਰਾ ਸਕਦੇ ਜਾਂ ਉੱਥੇ ਵੀ ਬੰਦੇ ਨੂੰ ਘਟਾ ਸਕਦੇ ਨੇ ਰਾਈਟ ਮੇਬੀ ਦੇ ਹੈਵ 50 ਪੀਪਲ ਵਰਕਿੰਗ ਓਵਰਸੀਜ਼ ਨਾਓ ਦੇ ਓਨਲੀ ਨੀਡ 5 ਐਂਡ ਸ਼ਾਇਦ ਹੋਪ ਇਹ ਹੈਗੀ ਹੈ ਕਿ ਉਹ ਜੋ ਓਵਰਸੀਜ਼ ਏਜੰਟਸ ਹੈਗੇ ਨੇ ਉਹ ਪ੍ਰੋਪਰ ਇਨਫੋਰਮੇਸ਼ਨ ਦੇ ਰਹੇ ਨੇ ਉਹ ਪ੍ਰੋਪਰ quality students you know collect like engagement right they're bringing quality students at the end of the day. I don't think you can control these types of people though. No. Wow. Ek question son I just moved from Ontario and got my work permit last year. I recently moved to Calgary and what should I consider for my PR? I tried finding jobs in rural communities but they are not hiring. ਸਾਰੇ LMIA ਵਾਸਤੇ ਸੁਜੈਸਟ ਕਰ ਰਹੇ ਨੇ ਕੋਈ ਹੋਰ ਰਸਤਾ ਵੀ ਹੈਗਾ So I guess ਆਪਣਾ ਜਰਨੀ ਇੱਥੇ ਕੈਨੇਡਾ ਦੇ ਵਿੱਚ ਤੁਸੀਂ ਸਟੂਡੈਂਟ ਬਣ ਕੇ ਸ਼ੁਰੂ ਕੀਤਾ ਸੀ and you understand ਕਿ ਹੁਣ ਸਟੂਡੈਂਟ ਸਟੱਡੀਜ਼ ਤੁਸੀਂ ਅਲਬਰਟਾ ਤੋਂ ਬਾਹਰ ਕਰਵਾਇਆ ਰਾਈਟ ਮੇਨ ਪੁਆਇੰਟ ਇਹ ਹੈ ਕਿ ਜੋ ਬਾਹਰ ਤੋਂ ਆਉਂਦੇ ਨੇ ਮਤਲਬ ਅਲਬਰਟਾ ਤੋਂ ਬਾਹਰ ਤੋਂ ਆਉਂਦੇ ਨੇ ਦੂਜੇ ਸੂਬਿਆਂ ਤੋਂ ਆਏ ਦੂਜੇ ਸੂਬਿਆਂ ਤੋਂ ਆਏ provinces no I like that that's good basically point ਇਹ ਹੈਗੇ ਕਿ ਤੁਸੀਂ ਹੁਣ ਐਕਸਪ੍ਰੈਸ ਐਂਟਰੀ ਦੇ ਨੇੜੇ ਜਾ ਸਕਦੇ ਨੇ that's your main focus now express entry right and ਸ਼ਾਇਦ ਤੁਹਾਡਾ ਕਿਸਮਤ ਇੱਦਾਂ ਬਣ ਸਕਦੀ ਹੈ ਕਿ Alberta express entry through ਹੀ ਤੁਹਾਡਾ ਸੈਕਸ਼ਨ ਹੋ ਸਕਦੀ ਹੈ most people ਹੁਣ ਅੱਜ ਕੱਲ੍ਹ ਜੋ ਵੀ ਸਾਡੇ ਆਫਿਸ ਵਿੱਚ ਇਹ ਸਿਚੁਏਸ਼ਨ ਵਿੱਚ ਆ ਰਹੇ ਨੇ ਹਮੇਸ਼ਾ ਅਸੀਂ express entry recommend ਕਰਦੇ ਹਾਂ I understand ਕਿ it might be hard to find work payroll renewal streams LMIAs right of course ਹਮੇਸ਼ਾ ਇਹ ਲੋग ਹੈਗੇ ਨੇ payment through LMI ਦਿੰਦੇ ਨੇ ਜਾਂ ਕੋਈ ਪੈਸੇ ਦੇ ਕੇ LMI ਮਤਲਬ ਗਵਰਨਮੈਂਟ ਨੋਜ਼ ਇਟ ਕਿ LMI ਵੇਖ ਰਹੀ ਆ ਔਰ ਇਹਦੇ ਤੇ ਕੋਈ ਕੰਟਰੋਲ ਨਹੀਂ ਹੈ I think it'll slowly get more and more compliant ਅੱਜ ਕੱਲ੍ਹ ਕੀ ਹੋ ਰਿਹਾ ਕਿ I'm noticing ਕਿ ਜੋ employers ਹੁਣ ਇਹ LMI ਸਕੀਮਸ ਵਿੱਚ ਪਰਚੇਸ ਕਰਦੇ ਨੇ ਐਗਜ਼ੈਕਟਲੀ ਕਿ ਅੱਜ ਕੱਲ੍ਹ ਕਾਫੀ ਕ੍ਰਿਮੀਨਲ ਚਾਰਜਸ ਆ ਰਹੇ ਨੇ ਕਿਉਂਕਿ ਇਮੀਗ੍ਰੇਸ਼ਨ ਆਪਣਾ ਜੋ ਕਾਨੂੰਨ ਹੈਗੇ ਆ ਉਹਦੇ ਵਿੱਚ ਲਾਈਕ ਲੈਜਿਸਲੇਸ਼ਨ ਉਹਦੇ ਵਿੱਚ ਇੱਕ ਗੱਲ ਸਾਫ਼ ਹੈਗੀ ਕਿ CBSA ਹੁਣ ਕ੍ਰਿਮੀਨਲ ਚਾਰਜਸ ਵੀ ਲਗਾ ਸਕਦੇ ਨੇ ਅੱਜ ਕੱਲ੍ਹ ਇਹ ਹੁਣ ਗੱਲ ਬਣ ਰਹੀ ਹੈ ਕਿ ਜੋ CBSA ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਸ਼ਾਇਦ ਕੋਈ ਜਗ੍ਹਾ ਵਿੱਚ employer ਹੁਣ LMI ਸੇਲ ਕਰ ਰਹੇ ਨੇ ਜਾਂ ਕੋਈ ਪ੍ਰੋਪਰ ਟ੍ਰੀਟਮੈਂਟ ਨਹੀਂ ਕਰ ਰਹੇ ਨੇ ਉਹ ਕ੍ਰਿਮੀਨਲ ਚਾਰਜਸ ਲਗਾ ਰਹੇ ਨੇ ਹਿਊਮਨ ਟ੍ਰੈਫਿਕਿੰਗ ਚਾਰਜਸ ਹੁਣ ਇਹ ਕਾਫੀ ਗੱਲ ਨਿਕਲ ਰਹੀ ਹੈ we're seeing so I think it'll have a little bit of a change. ਦੀਪ ਦਾ ਕੁਐਸਚਨ ਹੈ ਜੀ ਕਿ ਪੇਰੈਂਟਸ ਪ੍ਰੋਗਰਾਮ ਦੇ ਡਰਾਅ ਵਿੱਚ ਫਾਈਲ ਕਦੋਂ ਪਾ ਸਕਦੇ ਆ ਇਹ ਸਾਨੂੰ ਦੱਸੋ I think ਹੁਣੀ December ਦੇ ਵਿੱਚ last draw ਦਾ ਜੋ timeline ਸੀ ਉਹ ਖਤਮ ਹੋ ਗਿਆ ਸੀ ਮਤਲਬ ਕਿ draw I guess October ਦੇ ਵਿੱਚ ਹੋਇਆ ਸੀ and then ਜੋ ਬੰਦੇ selection ਮਿਲਿਆ ਸੀ ਉਹ ਉਹਨਾਂ ਦੇ ਕੋਲ December end ਤੱਕ time ਸੀ so basically ਜੋ ਨਵਾਂ ਇਸ ਸਾਲ ਦਾ ਜੋ draw ਹੋਗਾ I don't know ਉਹ ਕਦੋਂ ਹੋਗਾ ਪਰ ਮੈਨੂੰ ਲੱਗ ਰਿਹਾ ਕਿ ਇੱਕ ਪਾਸੇ ਉਹ ਇੱਕ ਨਵਾਂ ਪੂਲ ਖੋਲ੍ਹਣਾ ਚਾਹੀਦਾ
ਕਿਉਂਕਿ ਕਾਫੀ ਲੋਕ ਹੁਣ ਗੁੱਸਾ ਸੀ ਸਰਕਾਰ ਦਾ ਫੈਸਲਾ ਇਹ ਬਣਿਆ ਸੀ ਕਿ ਉਹ ਪ੍ਰੀਵੀਅਸ 2020 ਦਾ 20 ਵਾਲਾ ਜਿਹੜਾ ਸੀਗਾ ਹੁਣ ਜੋ ਵੀ ਬੰਦੇ ਉਹ ਪੂਲ ਦੇ ਵਿੱਚ ਸੀ ਉਹ ਖਤਮ ਹੋ ਗਿਆ ਕਿ ਨਹੀਂ ਇਹਦੇ ਨੋ ਕਮ ਔਨ ਅਜੇ ਵੀ ਨਹੀਂ ਖਤਮ ਹੋਇਆ ਜੇ ਉਹ ਐਕਸਕਲੂਸਿਵਲੀ 2020 ਦਾ ਪੂਲ ਜੋ ਹੈਗੇ ਨੇ ਜੋ ਬੰਦੇ ਨੇ ਐਪਲੀਕੇਸ਼ਨ ਬਣਵਾਈ ਸੀ ਉਹੀ ਸੈਕਸ਼ਨ ਤੋਂ ਉਹੀ ਪੂਲ ਤੋਂ ਸੈਕਸ਼ਨ ਕਰਵਾਉਣਾ ਚਾਹੁੰਦੇ ਨੇ ਘੱਟ ਤੋਂ ਘੱਟ 10 ਸਾਲ ਲੱਗ ਸਕਦੇ ਨੇ ਮਾਈ ਗॉड ਸੋ ਦੇयर ਇਜ਼ ਨੋ ਵੇ ਨਵਿਆਂ ਅਜੇ ਤਾਂ 2020 ਦੇ ਬੰਦਿਆਂ ਨੂੰ 10 ਸਾਲ ਲੱਗ ਸਕਦੇ ਆ ਜੇ ਇਹ ਫੈਸਲਾ ਬਣ ਗਿਆ ਕਿ ਬਸ ਉਹੀ ਲੈਣੇ ਬੰਦੇ ਤੋਂ ਅਸੀਂ ਲੈਣਾ ਚਾਹੁੰਦੇ ਨੇ but I know there's no way it can't happen ਅਜੇ ਆਸ ਛੱਡ ਹੀ ਦਿਓ ਜੀ ਤੁਸੀਂ ਉਹ so sad ਇੱਕ ਕੁਐਸਚਨ ਆ ਜੀ I applied for spousal PR and was asked to provide CSQ क्योंकि I was in Quebec though I have already applied for CSQ after I moved to Calgary should I inform IRCC to process my spousal application based on my stay in Calgary or wait until I get SCQ? I think wait for the CSQ but it depends कि थोड़ा जो PR मिले सी थोनो or if you got it in Quebec check to make sure there's no restrictions क्योंकि यही भी एक issue बन सकती है थोड़े PR application थोड़े spousal sponsorship ਦੇ ਵਿੱਚ but it doesn't hurt to update IRCC उन्हें तुसी समझा सकते देखो ਅਸੀਂ Calgary shift हो गए and this might not be necessary anymore ਜਿਹੜੀ ਸਪਾਊਸਲ ਐਪਲੀਕੇਸ਼ਨ ਹੈਗੀ ਆ ਜਾਂ ਇੰਡੀਆ ਤੋਂ ਜੇ ਸਪਾਊਸ ਨੂੰ ਲੈ ਕੇ ਆਉਣਾ ਅੰਦਾਜ਼ਾ ਜਾਂ ਕਿੰਨਾ ਕੁ ਟਾਈਮ ਲੱਗਦਾ ਹੈਗਾ ਜੀ actually ਮੈਂ ਪਰਸੋਂ ਇਹ ਦੇਖਿਆ ਸੀ just right now processing times about 14 ਮਹੀਨਾ ਦਾ ਟਾਈਮ ਲੱਗ ਰਿਹਾ ਰਾਈਟ ਨਰਿੰਦਰ ਸਿੰਘ ਦਾ ਕੁਐਸਚਨ ਆ ਜੀ ਉਹ ਕਹਿੰਦੇ ਕਿ ਇਜ਼ ਇਟ ਪੋਸੀਬਲ ਟੂ ਬ੍ਰਿੰਗ ਸਪਾਊਸ ਹੀਅਰ ਜੇ ਤੁਹਾਨੂੰ ਅੰਡਰਗ੍ਰੈਡ ਕੋਰਸ ਵਿੱਚ ਪਬਲਿਕ ਕਾਲਜ ਵਿੱਚ ਐਡਮਿਸ਼ਨ ਮਿਲ ਜਾਂਦੀ ਹੈ no undergraduate program every postgraduate diploma right ਜੇ ਤੁਸੀਂ ਮਾਸਟਰਸ ਜਾਂ PhD ਤੁਸੀਂ ਕਰ ਰਹੇ ਨੇ ਫਿਰ ਤੁਸੀਂ ਠੀਕ ਨੇ ਪਰ ਜੇ ਤੁਸੀਂ ਅੰਡਰਗ੍ਰੈਜੂਏਟ ਪ੍ਰੋਗਰਾਮ ਕਰ ਰਹੇ ਨੇ ਜਾਂ ਤੁਸੀਂ ਡਿਪਲੋਮਾ ਇਹ ਸਾਰੇ ਡਿਪਲੋਮਾ ਕੋਰਸਿਸ ਹੈਗੇ ਨੇ you cannot bring your spouse ਸੋ ਸਿਰਫ ਮਾਸਟਰਸ ਤੇ PhD ਵਾਲੇ ਆਪਣੇ ਸਪਾਊਸ ਨੂੰ ਲਿਆ ਸਕਦੇ ਆ ਚਾਹੇ ਉਹ ਗਵਰਨਮੈਂਟ ਸਕੂਲ ਪਬਲਿਕ ਸਕੂਲ ਚ ਪੜ੍ਹਨ ਤੇ ਚਾਹੇ ਉਹ ਪ੍ਰਾਈਵੇਟ ਪੜ੍ਹਨ ਗਗਨ ਜੀ ਦਾ ਵੀ ਇੱਕ ਸਵਾਲ ਸੀ ਕਿ ਕੋਈ ਨੈਸ਼ਨਲ ਪੋਰਟਲ ਵੀ ਬਣ ਸਕਦਾ ਜੀ ਇੰਟਰਨੈਸ਼ਨਲ ਸਟੂਡੈਂਟਸ ਦਾ ਜਿੱਥੇ ਐਡਮਿਸ਼ਨ ਨੰਬਰਸ ਆ ਸਕਣਗੇ ਜਾਂ ਕੋਈ ਐਸਾ ਚੈਨਲ ਬਣੇਗਾ ਜਿੱਥੋਂ ਫਿਲਟਰ ਹੋ ਜਾਣਗੇ ਬੱਚੇ तू इस कॉलेज चले जा तू उस कॉलेज चले जा I know that's smart yeah but smart that's not a bad idea ask your representative to see ਇਹ ਗੱਲ definitely MP ਦੇ ਨਾਲ ਹੋਣਾ ਚਾਹੀਦਾ I mean this is a good policy suggestion right yes ਸਾਡੇ B.Ed ਦੀ ਐਡਮਿਸ਼ਨ ਇਦਾਂ ਹੀ ਹੁੰਦੀ ਸੀ ਕੱਲ ਮੇਰਾ ਇੱਕ ਮੀਟਿੰਗ ਹੋਗਾ ਇਮੀਗ੍ਰੇਸ਼ਨ ਦੇ ਨਾਲ IRCC ਪੂਰੀ ਦੇਸ਼ ਦੇ ਵਿੱਚ ਮਤਲਬ ਕੋਈ ਸਟੇਕ ਹੋਲਡਰਸ ਨਾਲ ਇਹ ਗੱਲ ਹੁੰਦੇ ਨੇ and so ਇਹ topics international students that टॉपिक पे बेसिक वो एक्सप्लेनेशन देना चाहते हैं वो कहेंगे कि प्रोसीजर्स की होंगे टाइमलाइंस की होंगे सो ये गल टुमारो मतलब ਅਸੀਂ ਕੱਲ ਕਰਾਂਗੇ ਇਮੀਗ੍ਰੇਸ਼ਨ ਨਾਲ and so I think a lot of things will become clear ਕਿਉਂਕਿ usually ਜਦੋਂ ਇਹ ਇਮੀਗ੍ਰੇਸ਼ਨ ਜੋ ਸਟਾਫ ਹੁੰਦੇ ਨੇ IRCC ਸਟਾਫ ਜਦੋਂ ਇਹ ਗੱਲ ਕਰਦੇ ਨੇ ਯੂਜੂਅਲੀ ਟਿਪਿਕਲੀ 2-3 ਘੰਟੇ ਬਾਅਦ ਇੱਕ ਅਨਾਉਂਸਮੈਂਟ ਆਉਂਦੀ ਆ ਜੀ ਜੀ I think ਕੱਲ ਕਾਫੀ ਗੱਲਾਂ ਹੁਣ ਥੋੜਾ ਜਿਹਾ ਹੋਰ ਕਲੀਅਰ ਹੋ ਜਾਵਾਂਗੇ ਯੈਸ ਫॉर ਬੈਟਰ ਫॉर ਵਰਸ ਹਾਂਜੀ ਸਰ ਮੇਰਾ ਕੁਐਸਚਨ ਹੈਗਾ ਸਿਟੀਜ਼ਨਸ਼ਿਪ ਨੂੰ ਲੈ ਕੇ ਮੈਂ ਪਿਛਲੇ ਸਾਲ ਮਾਰਚ ਚ ਸਿਟੀਜ਼ਨਸ਼ਿਪ ਅਪਲਾਈ ਕੀਤੀ ਸੀ ਤੇ ਜੂਨ ਤੱਕ ਤੇ ਇਹਨਾਂ ਨੇ ਧੜਾਧੜ ਰਿਪਲਾਈ ਕਰਕੇ ਕਹਿੰਦੇ ਫਿੰਗਰਪ੍ਰਿੰਟ ਵੀ ਦੇ ਦਿਓ ਤੇ ਆਪਣਾ ਸਿਟੀਜ਼ਨਸ਼ਿਪ ਟੈਸਟ ਵੀ ਦੇ ਦਿਓ ਤੇ ਉਸ ਤੋਂ ਬਾਅਦ ਸਰ ਜੀ ਕੋਈ ਐਕਨੋਲੇਜਮੈਂਟ ਨਹੀਂ ਇੰਨੀ ਤੱਕ ਨਹੀਂ ਅਪਡੇਟ ਕੀਤੀ ਕਿ ਸਾਡਾ ਸਿਟੀਜ਼ਨਸ਼ਿਪ ਟੈਸਟ ਅਪਲੋਡ ਹੋ ਗਿਆ ਸਾਡੇ ਫਿੰਗਰਪ੍ਰਿੰਟ ਸਾਡੇ ਕੋਲ ਪਹੁੰਚ ਗਏ ਆ ਤੇ ਫਿਰ ਮੈਂ ਲਾਸਟ ਨਵੰਬਰ 'ਚ ਫੋਨ ਕੀਤਾ ਤੇ ਮੈਨੂੰ ਇੱਕੋ ਹੀ ਟੈਂਪਲੇਟ ਦੱਸਦੇ ਆ ਕਹਿੰਦੇ ਆ ਕਿ 16 ਮਹੀਨੇ ਦੀ ਵੇਟਿੰਗ ਆ 16 ਮਹੀਨੇ ਦੀ ਹਾਂਜੀ ਵਾਹ ਜੀ ਆਪਾਂ ਕੱਲ ਮੀਟਿੰਗ ਹੈ ਇਹ ਵੀ ਜੇ ਸਰ ਇਹਨਾਂ ਨਾਲ ਥੋੜੀ ਗੱਲ ਕਰਨ ਕਿ ਅਪਡੇਟ ਤੇ ਕਰ ਦੋ ਐਟਲੀਸਟ ਕਿ ਤੁਹਾਡਾ ਫਿੰਗਰਪ੍ਰਿੰਟ ਪਹੁੰਚ ਗਿਆ ਤੁਹਾਡਾ ਸਿਟੀਜ਼ਨਸ਼ਿਪ ਟੈਸਟ ਪਹੁੰਚ ਗਿਆ ਰਾਈਟ ਜੀ ਆਪਾਂ ਪੁੱਛਦੇ ਆ ਜੀ ਇੰਦਰ ਜੀ ਦਾ ਕੁਐਸਚਨ ਬੜਾ ਵਾਜਬ ਹੈ ਵੈਸੇ ਤਾਂ I think ਇੰਦਰਜੀਤ ਮੇਨ ਪੁਆਇੰਟ ਇਹ ਹੈਗੇ ਕਿਉਂਕਿ ਜੋ ਉਹ
it's not about ਜੇ ਤੁਸੀਂ fingerprinting pass ਕਰ ਦੇਣੇ ਜਾਂ test pass ਕਰ ਦੇਣੇ actually it's about capacity ਕਿਉਂਕਿ ਇੰਨੇ ਸਾਰੇ immigration judges ਹੈਗੇ ਨੇ ਪੂਰੀ ਦੇਸ਼ ਦੇ ਵਿੱਚ and ਇੰਨੇ ਸਾਰੇ ਬੰਦੇ ਹੁਣ queue ਦੇ ਵਿੱਚ ਵੀ ਹੈਗੇ ਨੇ right so it's not ਕਿ ਤੁਸੀਂ ਹੁਣ ਤੁਹਾਨੂੰ citizenship ਨਹੀਂ ਮਿਲਣਾ but ਉਹ processing time definitely main point ਇਹ ਹੈਗੇ ਕਿ ਕਾਫੀ ਬੰਦੇ ਹੈਗੇ ਨੇ queue ਦੇ ਵਿੱਚ and ਹਰ ਬੰਦੇ ਦੀ face to face citizenship ceremony ਹੋਣਾ ਉਹਦਾ ਕਾਫੀ logistics ਹੁੰਦੇ ਨੇ right ਕਦੋਂ judges ਇੱਕ one by one ਮਤਲਬ ਇਹ citizenship ceremonies ਕਰਦੇ ਨੇ ਕਦੋਂ ਉਹ ਹੈਰੀ ਹੇਜ਼ ਵਿੱਚ for example ਕਾਫੀ ਬੰਦੇ ਨੂੰ ਇੱਕ ਵਾਰੀ ਵੀ ceremonies ਕਰਵਾਉਂਦੇ ਨੇ ਜੀ so it's just a queue right but ਜੇ ਮੈਨੂੰ ਮੌਕਾ ਮਿਲੇ sure I will try to bring that up as well ਠੀਕ ਹੈ ਜੀ ਆਪਾਂ ਔਨ ਜੀ ਤੋਂ ਸਵਾਲ ਪੁੱਛਦੇ ਹਾਂ ਜੀ ਸਰ ਪੋਲੀਟੀਕਲ ਅਸਾਈਲਮ ਦਾ ਕੇਸ ਕੀਤਾ ਸੀ ਤੇ ਮੇਰੀ ਭਰਾ ਜਿਹੜੀ ਹੈ ਲਾਸਟ ਰਿਫਿਊਜ਼ ਹੋ ਗਈ ਹੈ ਤੇ ਕਿਆ ਮੇਰੇ ਕੋਲ ਕੋਈ ਦੂਸਰੀ ਆਪਸ਼ਨ ਹੈ ਵੇ simple I'll give you high level okay so ਜੋ ਭਰਾ ਹੁੰਦੀ ਆ usually ਇਹ ਆਖਰੀ ਚਾਂਸ ਹੁੰਦੀ ਆ ਕੀ ਚੀਜ਼ ਕੀ ਹੁੰਦੀ ਹੈ ਜੀ ਭਰਾ pre-removal risk assessment okay basically ਇਹਦਾ ਮਤਲਬ ਹੈ ਕਿ ਕਿਸੇ ਦਾ deportation ਹੁਣ ਹੋ ਰਿਹਾ ਹਾਂਜੀ and normally ਅਸੀਂ humanitarian compassion application ਨਾਲ ਹੀ ਨਾਲ ਲਾਉਂਦੇ ਨੇ but again I don't know ਕਿ ਤੁਹਾਡਾ ਪੂਰੀ circumstances ਕੀ ਹੈਗੇ ਨੇ everyone has a very different situation right ਬਿਲਕੁਲ ਠੀਕ ਜੀ ਗੁਰਪ੍ਰੀਤ ਜੀ ਮੈंने ਆਪਣੇ ਪੇਰੈਂਟਸ ਵਾਸਤੇ ਪਰਮਨੈਂਟ ਰੈਜ਼ੀਡੈਂਸ ਅਪਲਾਈ ਕਰਨੀ ਸੀ ਹਾਂਜੀ ਤੇ ਮੈਂ ਜਿਹੜਾ 2020 ਵਾਲਾ ਰੂਲ ਸੀ ਉਹਦੇ ਚ ਮੈਂ ਐਪਲੀਕੇਸ਼ਨ ਪਾ ਨਹੀਂ ਸਕਿਆ ਬਟ ਮੈਂ ਕਿਸੇ ਇੱਥੇ ਏਜੰਟ ਕੋਲ ਗਿਆ ਸੀਗਾ ਤੇ ਉਹ ਕਹਿੰਦੇ ਸੀਗੇ ਤੁਸੀਂ H&C ਕਰਕੇ ਕੋਈ ਐਪਲੀਕੇਸ਼ਨ ਹੁੰਦੀ ਹੈ ਹਿਊਮੈਨਿਟੇਰੀਅਨ ਗਰਾਊਂਡ ਤੇ ਹਾਂਜੀ ਤੁਸੀਂ ਉਹਦੇ ਅੰਦਰ ਅਪਲਾਈ ਕਰ ਸਕਦੇ ਹੋ ਮੈਂ ਪੁੱਛਣਾ ਸੀਗਾ ਕਿ ਵੀ ਕਿੱਦਾਂ ਦਾ ਵੀ ਕਿੱਦਾਂ ਜਾਣਾ ਚਾਹੀਦਾ ਕਿ ਉਹ ਐਡ ਕਰੀਏ ਉਹਨੂੰ Depends. Humanitarian applications बहुत complex applications होंगे इधर नहीं है कि तुसी बस easily humanitarian application करना चाहिए just because थोड़े parents माँ बाप दा हालत इतना बन गए या थोड़े family circumstances उतना बन गए right I don't have a clear answer but point A है कि definitely साडे office ਵਿੱਚ ਅਸੀਂ ਕਾਫੀ humanitarian files ਲਾਉਂਦੇ ਨੇ ਪਰ ਅਸੀਂ ਬਹੁਤ ਬਾਰ ਬੰਦੇ ਨੂੰ ਨਾ ਵੀ ਕਹਿੰਦੇ ਨੇ ਕਿ ਤੁਸੀਂ ਨਾ ਲਾਓ I think more people we say ਨਾ ਦਾ ਕੀ ਕਾਰਨ ਹੈ main reason ਹੁੰਦੀ ਹੈ humanitarian like PR application ਦੀ ਉਹ ਹੁੰਦੀ ਹੈ ਕਿ ਦੇਖੋ ਸਾਡੇ ਮਾਂ-ਬਾਪ ਦਾ ਹਾਲਤ ਉਹ ਥੋੜਾ ਜਿਹਾ ਹੁਣ ਵੱਡੇ ਬਣ ਰਹੇ ਨੇ right they're getting old ਜੀ ਅਸੀਂ ਉਹਦਾ ਖਿਆਲ ਰੱਖਣਾ ਚਾਹੁੰਦੇ ਨੇ and maybe ਸ਼ਾਇਦ ਉਹਦੇ ਕੋਈ ਫੈਮਿਲੀ ਨਹੀਂ ਹੈਗੇ ਨੇ ਹੁਣ ਇੰਡੀਆ ਵਿੱਚ ਪੂਰੀ ਫੈਮਿਲੀ ਜੋ ਬੱਚੇ ਹੈਗੇ ਨੇ ਉਹ ਇੱਥੇ ਹੁਣ ਸ਼ਿਫਟ ਹੋ ਗਏ ਸੈਟਲ ਹੋ ਗਏ that's a very common situation ਜੀ and usually ਅਸੀਂ ਕਹਿੰਦੇ ਕਿ ਦੇਖੋ you should not do this ਕਿਉਂਕਿ ਇਮੀਗ੍ਰੇਸ਼ਨ ਦਾ ਹੁਣ ਸਟਾਰਟਿੰਗ ਪੁਆਇੰਟ ਹਮੇਸ਼ਾ ਇਹ ਹੁੰਦਾ ਕਿ ਦੇਖੋ ਤੁਸੀਂ ਆਪਣੇ ਆਪ ਇਹ ਫੈਸਲਾ ਬਣਾਇਆ ਸੀ ਤੁਸੀਂ ਇੱਥੇ ਆਉਣਾ ਚਾਹੁੰਦੇ ਨੇ ਸੋ ਡੈਫੀਨਿਟਲੀ ਤੁਸੀਂ ਜਾਣਦੇ ਨੇ ਇੱਥੇ ਆ ਕੇ ਫੈਮਿਲੀ ਸੈਪਰੇਸ਼ਨ ਤਾਂ ਹੋਗਾ ਐਂਡ 100% ਤੁਹਾਡੇ ਮਾਂ-ਬਾਪ ਵੀ ਹੁਣ ਵੱਡੇ ਹੋਵਾਂਗੇ ਰਾਈਟ ਓਵਰ ਟਾਈਮ ਬਜ਼ੁਰਗ ਬਣਾਂਗੇ ਰਾਈਟ ਸੋ then it becomes a question of what is so important ਕਿ ਤੁਸੀਂ ਇਹ ਡਾਇਰੈਕਸ਼ਨ ਕਿਉਂ ਲੈਣਾ ਚਾਹੁੰਦੇ ਨੇ I'll give you an example ਸਾਡੇ ਆਫਿਸ recently ਅਸੀਂ humanitarian file family ਦਾ ਲਾਇਆ ਸੀ ਕਿਉਂਕਿ ਹੁਣ ਕਿਸੇ ਦਾ ਡੈਡੀ ਦਾ ਹੁਣ ਅਚਾਨਕ ਡੈਥ ਹੋ ਗਿਆ ਸੀ and it was very bad it was like cancer and it was just unexpected very quick and ਇੱਦਾਂ ਗੱਲ ਇੱਦਾਂ ਬਣ ਗਿਆ ਸੀ ਕਿ ਹੁਣ ਮੰਮੀ ਦਾ like ਕੋਈ ਹੈ ਨਹੀਂ ਉੱਥੇ right and so ਅਸੀਂ ਉਹਨਾਂ ਦਾ ਸੁਪਰ ਵੀਜ਼ਾ ਲਗਾਇਆ ਸੀ ਫਿਰ ਇੱਥੇ ਬੁਲਾ ਕਰ basically 1 ਸਾਲ ਬਾਅਦ ਅਸੀਂ humanitarian ਲਾਇਆ ਸੀ ਕਿਉਂਕਿ ਅਸੀਂ ਦਿਖਾਉਣਾ ਚਾਹੁੰਦੇ ਸੀ ਕਿ ਹੁਣ ਹਾਲਤ ਕਿੱਦਾਂ ਬਣ ਗਿਆ ਇਹਨਾਂ ਦੀ ਜ਼ਿੰਦਗੀ ਦੇ ਵਿੱਚ right 3 ਬੱਚੇ ਹੈਗੇ ਨੇ ਸਾਰੇ ਇੱਥੇ ਸੈਟਲਡ ਹੈਗੇ ਨੇ ਬੱਚੇ ਹੈਗੇ ਨੇ they can't just move to India and take care of this ਔਰ ਜਤਿਨ ਜੀ ਜਿਹੜੀ ਅਸੀਂ ਗੱਲ ਸੁਣਦੇ ਪਏ ਆ ਮੈਕਸੀਕਨ ਜਿਹੜੇ ਅਸਾਈਲਮ ਸੀਕਰਸ ਨੇ ਉਹ ਜਦੋਂ ਪਹਿਲਾਂ ਸਟੀਵਨ ਹਾਰਪਰ ਦੀ ਗਵਰਨਮੈਂਟ ਸੀ ਉਦੋਂ ਉਹਨਾਂ ਨੇ ਵੀਜ਼ਾ ਇੰਟਰੋਡਿਊਸ ਕਰਤਾ ਸੀ ਕਿ ਵੀਜ਼ਾ ਲਓ ਤੇ ਫਿਰ ਆਓ ਜਦੋਂ ਲਿਬਰਲ ਸਰਕਾਰ ਆਈ ਇਹਨਾਂ ਨੇ ਵੀਜ਼ਾ ਖਤਮ ਕਰਤਾ ਉਹ ਜਹਾਜ਼ ਭਰ ਕੇ ਆਉਂਦੇ ਨੇ ਇੱਥੋਂ ਅੱਧੇ ਬੈਠ ਜਾਂਦੇ ਨੇ ਲਿਆਓ ਜੀ ਅਸਾਈਲਮ ਦਿਓ ਉਹਨਾਂ ਨੂੰ ਕੰਟਰੋਲ ਕਰਨ ਲਈ ਕੁਝ ਹੋ ਰਿਹਾ ਹੈ Yeah, so basically announcements ਆ ਰਹੇ ਨੇ ਕਿ ਜੋ ਜਿੱਦਾਂ ਤੁਸੀਂ ਹੁਣ ਸਮਝਾਇਆ ਸੀ ਵੀਜ਼ਾ ਦੀ basically electronic travel authorization ਇੱਕ ਹੋਰ ਦੂਜਾ ਡਾਕੂਮੈਂਟ ਹੁੰਦੀ ਹੈ ਮੇਨਲੀ ਜੋ ਇੱਕ ਵੀਜ਼ਾ ਨਹੀਂ ਹੈਗੀ but it is authorization to come and main point ਇਹ ਹੈਗੇ ਕਿ ਹੁਣ ਮੈਕਸੀਕਨ ਜੋ ਮੈਕਸੀਕੋ ਤੋਂ ਜੋ ਮੈਕਸੀਕਨ ਨੈਸ਼ਨਲ ਜੋ ਹੈਗੇ ਨੇ ਉਹ ETA through ਇੱਥੇ ਆ ਸਕਦੇ ਨੇ ਹਜੇ ਵੀ but it seems like ਕਿ ਹੁਣ ਇਹ ਪ੍ਰੋਗਰਾਮ ਉਹ ਚੇਂਜ ਕਰਾਂਗੇ and main point ਇਹ ਹੈਗਾ ਕਿਉਂਕਿ just like you said ਕਾਫੀ ਲੋਕ ਹੁਣ ਜੋ ਮੈਕਸੀਕੋ ਤੋਂ ਆ ਰਹੇ ਨੇ ETA ਦੇ ਨਾਲ ਉਹ ਇੱਥੇ right away refugee claims ਸ਼ੁਰੂ ਕਰ ਰਹੇ ਨੇ and that's not the point of the program main point ਇਹ ਹੁੰਦਾ ਕਿ ETA is easier ਮਤਲਬ ਉਹ $7 ਦਾ fee ਹੁੰਦਾ online ਬਸ 1-2 forms ਭਰ ਕੇ online ਜਵਾਬ ਦੇ ਕਰ 30 ਮਿੰਟ 'ਚ ਆ ਜਾਊਗਾ ਤੁਹਾਨੂੰ as long as there's no problem right
ਐਂਡ ਤੁਹਾਡੇ ਪਾਸਪੋਰਟ ਦੇ ਨਾਲ ਅਟੈਚਮੈਂਟ ਬਣਦੀ ਹੈ। ਤਾਂ ਜਦੋਂ ਤੁਸੀਂ ਪਾਸਪੋਰਟ ਸਕੈਨ ਕਰਦੇ ਨੇ ਫਿਰ ਰਾਈਟ ਅਵੇ ਉੱਥੇ ਇੱਕ ਨੋਟਿਸ ਆਊਗੀ ਕਿ ਉਹਨਾਂ ਦੇ ਕੋਲ ETA ਹੈਗੀ ਹੈ। ਸੋ ਇਟਸ ਈਜ਼ੀ ਵੀਜ਼ਾ। ਜੋ ਲੋਕ ਲਾਈਕ UK, ਯੂਰਪ, ਰਾਈਟ, ਆਸਟ੍ਰੇਲੀਆ ਉੱਥੋਂ ਆਉਂਦੇ ਨੇ ਹਮੇਸ਼ਾ ਉਹ ਵੀਜ਼ਾ ਐਗਜ਼ੈਂਪਟ ਹੁੰਦੇ ਨੇ। ਬਟ ਮੇਨ ਪੁਆਇੰਟ ਇਹ ਹੈਗਾ ਕਿ ਯੈਸ ਜੋ ਰੈਫਿਊਜੀ ਨੰਬਰਸ ਹੈਗੇ ਨੇ ਉਹ ਜੋ ਡਾਇਰੈਕਟਲੀ ਮੈਕਸੀਕੋ ਤੋਂ ਆਉਂਦੇ ਨੇ they're coming on ETAs. That's right. ਨਰਿੰਦਰ ਜੀ ਦਾ ਕੁਐਸਚਨ ਆ ਜੀ ਕਿ is it possible ਕਿ ਜਿਹੜੇ ਨਵੇਂ ਸਟੂਡੈਂਟਸ ਨੇ bring their spouse after completing their diploma here, ਜਦੋਂ ਉਹ ਵਰਕ ਪਰਮਿਟ ਤੇ ਆ ਜਾਂਦੇ ਆ ਫਿਰ ਉਹ ਬੁਲਾ ਸਕਦੇ ਆ ਆਪਣੇ ਸਪਾਊਸ ਨੂੰ? Yes. Basically ਜੋ ਜੇ ਤੁਸੀਂ ਕਹਿੰਦੇ you finish your school, you get a postgrad open work permit, ਜੇ ਤੁਸੀਂ ਇਹ ਕਹਿੰਦੇ ਜਾਂ maybe closed work permit, but yeah, ਤੁਸੀਂ postgrad work permit ਤੁਸੀਂ ਆਪਣੇ ਸਪਾਊਸ ਨੂੰ ਬੁਲਾ ਸਕਦੇ as long as ਤੁਸੀਂ high skilled work ਦੇ high skilled category ਦੇ ਵਿੱਚ ਕੰਮ ਕਰ ਰਹੇ ਨੇ। ਜੀ ਇੱਕ ਕੁਐਸਚਨ ਆਇਆ ਜੀ, I'm citizen here and applied for spouse PR in September 22. Online processing time says ਕਿ 12 ਮਹੀਨੇ, but it's been 16 months and 4 months since medical. ਤੇ I tried to call them but no answer. ਅਕਤੂਬਰ ਦੇ ਵਿੱਚ ਹੁਣ ਇੰਡੀਆ ਕੈਨੇਡਾ ਲਫੜਾ ਸ਼ੁਰੂ ਹੋਇਆ ਸੀ ਜੀ। ਐਂਡ ਕੀ ਹੋਇਆ ਸੀ ਆਪਣੇ ਜੋ ਦਿੱਲੀ ਆਫਿਸ ਹੈਗੇ, ਆਈ ਐਮ ਅਸੂਮਿੰਗ ਅਗੇਨ ਓਵਰਸੀਜ਼ ਐਪਲੀਕੇਸ਼ਨ ਕਰ ਰਹੇ ਨੇ ਐਂਡ ਦਿਸ ਇਜ਼ ਇੰਡੀਆ, ਬਟ ਬੇਸਿਕਲੀ ਓਵਰਸੀਜ਼ ਕੀ ਹੋਇਆ ਸੀ ਕਿ ਆਪਣੇ ਦਿੱਲੀ ਆਫਿਸ ਦੇ ਵਿੱਚ ਅਰਾਊਂਡ ਅਪਰੋਕਸੀਮੇਟਲੀ 30 officers ਹੈਗੇ ਸੀ that are hired to do like interviews, processing ਇਹ ਸਾਰਾ ਕੁਝ, and then local hires, right? ਉਹ ਜੋ 30 ਬੰਦੇ ਹੈਗੇ ਸੀ ਉਹ 7 ਬੰਦੇ ਬਣ ਗਏ, 7 ਰਹਿ ਗਏ, ਬਾਕੀ ਕੱਢ ਦਿੱਤੇ। ਯਾਦ ਹੈ they were telling everyone ਨਿਕਾਲ ਰਹੇ ਸੀ ਬੰਦੇ ਨੂੰ, right? ਜੋ diplomats ਹੈਗੇ ਸੀ। So naturally ਇਹ ਹੁਣ spousal sponsorships, work permits, work spousal work permits, ਜੋ ਵੀ ਗੱਲ ਹੈ ਉਹਦੇ ਉੱਤੇ ਅਸਰ ਬਣਦੀ ਹੈ, it's an effect, ਉਹ ਬੈਕਲੌਗ ਬਣ ਗਿਆ। Definitely. ਉਹਦਾ ਅਸਰ ਹੈ। ਕਾਫੀ ਲੋਕ ਹੈਗੇ ਨੇ ਜੋ ਇਹ ਗੱਲ ਵਿੱਚ ਫਸ ਗਏ। ਜੇ ਤੁਸੀਂ ਥੋੜਾ ਜਿਹਾ ਪੁਸ਼ ਕਰਵਾਉਣਾ ਚਾਹੁੰਦੇ ਨੇ, I mean you can go to your MP, you can ask them, tell them to push, but really ਤੁਸੀਂ ਬਸ ਥੋੜਾ ਜਿਹਾ ਵੇਟ ਕਰਨਾ ਪਊਗਾ। ਰਾਈਟ ਜੀ। ਦੂਜਾ ਕੁਐਸਚਨ ਹੈ ਜੀ ਕਿ ਮੇਰੇ ਪੇਰੈਂਟਸ PR ਨੇ, so if they don't live for 730 days in Canada in 5 years but complete those 730 days in Canada while renewing, for example, in 6 years, will their PR get renewed, or no, it has to be in 5 years? No, it has to be in 5 years. ਕਿਉਂਕਿ ਮੇਨ ਪੁਆਇੰਟ ਇਹ ਹੈ ਕਿ ਜਦੋਂ ਤੁਸੀਂ ਰਿਨਿਊ ਦੇ ਐਪਲੀਕੇਸ਼ਨ ਬਣਾਉਂਦੇ ਨੇ at that moment ਉਹ evaluation ਕਰਾਂਗੇ। ਸੋ ਤੁਸੀਂ ਥੋੜਾ ਜਿਹਾ ਰਿਸਕ ਵਿੱਚ ਇੱਕ ਰਿਸਕ ਹੁੰਦੀ ਹੈ, ਕਿਉਂਕਿ ਜੇ ਉਹਨਾਂ ਦਾ ਰਿਫਿਊਜ਼ਲ ਹੋ ਗਿਆ for whatever reason ਫਿਰ ਤੁਸੀਂ ਅਪੀਲ ਕਰਨਾ ਪਊਗਾ, and the appeal ਸ਼ਾਇਦ ਤੁਸੀਂ ਇਹ ਗੱਲ ਨੂੰ ਨਿਕਾਲ ਸਕਦੇ ਨੇ, properly explain ਕਰ ਸਕਦੇ ਨੇ, but ਉਹ ਫਿਰ ਇੱਕ ਨਵਾਂ ਪ੍ਰੋਸੈਸ ਸ਼ੁਰੂ ਹੁੰਦੀ ਹੈ। ਸੋ ਇਟਸ ਅਬਾਊਟ whether or not ਤੁਸੀਂ ਇਹ ਸਟ੍ਰੈਸ ਲੈਣਾ ਚਾਹੁੰਦੇ ਨੇ। 5 ਸਾਲਾਂ ਦੇ ਵਿੱਚ ਹੀ ਤੁਹਾਨੂੰ ਉਹਨੇ ਦਿਨ ਹੋਣੇ ਚਾਹੀਦੇ ਆ। ਯੈਸ ਯਾ। ਦੇਖੀ ਮੇਰਾ ਕੁਐਸਚਨ ਹੈ, ਮਾਈ ਮਦਰ ਇਨ ਲਾ ਕੋਲ ਸੁਪਰ ਵੀਜ਼ਾ ਹੈ, ਬ੍ਰਦਰ ਇਨ ਲਾ ਉਹਨਾਂ ਦੇ ਨਾਲ ਬੁਲਾ ਸਕਦੇ ਆ ਕਿਸੇ ਤਰ੍ਹਾਂ ਕਿ ਨਹੀਂ? ਨੋ। ਸੋ ਸੁਪਰ ਵੀਜ਼ਾ ਤਾਂ ਫਿਰ ਮਦਰ ਇਨ ਲਾ ਕੋਲ ਹੀ ਹੈ ਨਾ, ਸਾਲਾ ਸਾਹਿਬ ਕੋ ਤਾਂ ਨਹੀਂ ਹੈ। ਨੋ, ਬਸ ਸੁਪਰ ਵੀਜ਼ਾ ਬਸ ਮਾਂ ਬਾਪ ਦੇ ਲਈ ਹੁੰਦਾ ਜੀ। ਉਹਦੇ ਨਾਲ ਕੋਈ ਡਿਪੈਂਡੈਂਸ, ਜਿੱਦਾਂ PR ਐਪਲੀਕੇਸ਼ਨ ਦੇ ਵਿੱਚ ਤੁਸੀਂ ਡਿਪੈਂਡੈਂਸ ਨਿਕਾਲ ਸਕਦੇ ਨੇ, ਸੁਪਰ ਵੀਜ਼ਾ ਵਿੱਚ ਕੋਈ ਡਿਪੈਂਡੈਂਟ ਵੀਜ਼ਾ ਕੁਛ ਨਹੀਂ ਹੁੰਦਾ। ਆਲੀਆ ਹਸਨ, ਜਨਵਰੀ 23 ਦੇ ਵਿੱਚ ਨੈਨੀ ਵਾਸਤੇ ਜਿਹੜਾ ਪਾਇਲਟ ਪ੍ਰੋਗਰਾਮ ਆਇਆ ਸੀ ਉਹਦੇ ਵਾਸਤੇ ਮੈਂ ਆਪਣੀ ਸਿਸਟਰ ਇਨ ਲਾ ਨੂੰ ਅਪਲਾਈ ਕੀਤਾ। I got unique identification number and file number in June, but no updates after that. ਹੋਰ ਕਿੰਨਾ ਕੁ ਟਾਈਮ ਲੱਗ ਸਕਦਾ ਜੀ? ਮੈਂ ਕਹਿ ਸਕਦਾ ਕਿ ਦੇਖੋ ਅਸੀਂ ਵੀ ਸਾਡੇ ਹੁਣ ਆਫਿਸ ਵਿੱਚ ਜੋ 2023 ਦਾ ਫਾਈਲਸ ਲਗਾਏ ਸੀ, not kidding, we just received updates like at the beginning of the year. So it ਥੋੜਾ ਜਿਹਾ slowly definitely program ਚੱਲ ਰਿਹਾ। but I think ਕਿ ਜੋ 2023 ਦਾ files ਹੈਗੇ ਨੇ ਹੁਣ ਉਹ files ਦਾ processing ਸ਼ੁਰੂ ਹੋ ਰਿਹਾ more aggressively. ਰਾਈਟ ਜੀ। ਅਖੀਰ 'ਚ ਕੀ ਕਹਿਣਾ ਚਾਹੋਗੇ ਸਰ? ਹਜੇ ਤੁਸੀਂ ਸਟੱਡੀਜ਼ ਕਰ ਰਹੇ ਨੇ, ਤੁਹਾਡੇ ਦੀ ਗੱਲ ਥੋੜਾ ਜਿਹਾ ਕਲੀਅਰ ਆ ਕਿ ਤੁਸੀਂ ਐਕਸਟੈਂਸ਼ਨ ਕਰ ਸਕਦੇ ਨੇ, ਕੋਈ ਇਸ਼ੂਜ਼ ਨਹੀਂ ਹੋਣਗੇ ਉਸ ਗੱਲ ਵਿੱਚ, but international students are now a target, right? Next 2 years it's going to be the topic, and ਅਸੀਂ ਦੇਖਾਂਗੇ ਜੋ ਦੂਜੇ ਪ੍ਰੋਗਰਾਮਸ ਹੈਗੇ ਉਹਦੇ ਵਿੱਚ ਕੀ ਹੋਰ ਨਵਾਂ ਪਾਲਿਸੀ ਸ਼ੁਰੂ ਕਰਾਵਾਂਗੇ, and we have to wait, but ਮੈਨੂੰ ਲੱਗ ਰਿਹਾ ਕਿ next 3 months are going to be very busy in immigration, so ਤੁਸੀਂ ਥੋੜਾ ਜਿਹਾ ਤਿਆਰ ਹੋ ਜਾਓ। yeah, definitely. ਬਹੁਤ ਮਿਹਰਬਾਨੀ ਜਤਿਨ ਜੀ, ਤੁਹਾਡਾ ਬਹੁਤ ਥੈਂਕ ਯੂ, ਤੁਸੀਂ ਆਏ ਸਾਡੇ ਲਈ ਸਮਾਂ ਕੱਢਿਆ, ਸਾਡੇ ਸੁਣਨ ਵਾਲਿਆਂ ਦੀਆਂ ਗੱਲਾਂ ਸੁਣੀਆਂ। ਥੈਂਕ ਯੂ and have a nice day. ਬਿਲਕੁਲ, you as well. Thank you.